सरदार परशोतम सिंह जी अपने नाल जुड़ चुके हैं। स्वागत करते हैं। थोड़े बहुत सारे सवाल मेरे को पहुंचे हुए ने, उन्हां दे जवाब ते इलाज जानने का यतन करांगे जी। परशोतम सिंह जी सत श्री अकाल। हाँ जी सुखनैब जी, आप जी का भी ते जुड़े सारे भैन भरावां दा जी तहे दिलों धन्नवाद। सत श्री अकाल जी। बहुत मेहरबानी जी, तुसीं जुड़दे हो ते बेसबरी दे नाल अपने श्रोते भी थोड़ा इंतजार करते हैं। ते मैं हुण पहला जिहड़ा सवाल है इत्थों ही शुरू करां जी। सवाल यह है जी कि परशोतम सिंह जी नूं सवाल है कि मेरी पत्नी की उम्र 40 साल है ते दिन विच 3-4 वार लैटरिन उन्हां नूं जाना पैंदा है, हर वार रोटी खाण तो बाद, ते खंघ भी आउंदी रहिंदी है उन्हां नूं जी। सुखनैब जी चलो डॉक्टरी लहजे नाल तां कुछ कहिंदे होण, पर आपां इहनूं अपनी पंजाबी दे विच कहिंदे आ संगरैनी जी। कि जदों भी कोई चीज खास करके जिवें रोटी खानी है ਜਾਂ ਹੋਰ ਕੁਛ ਖਾਣੇ ਆ, ਜਦੋਂ ਇਹ ਵੱਧ ਜਾਂਦੀ ਹੈ ਕੁਛ ਟਾਈਮ ਪਾ ਕੇ ਤੇ ਪਾਣੀ ਪੀਤਿਆਂ ਵੀ ਤੁਹਾਨੂੰ ਜਿਹੜਾ ਹੈ ਵਾਸ਼ਰੂਮ ਜਾਣਾ ਪੈਂਦਾ ਹੈ। ਸੋ ਇਹਦੇ ਲਈ ਸਭ ਤੋਂ ਵਧੀਆ ਤੇ ਜੀ ਪਹਿਲਾਂ ਤਾਂ ਸੌਫਟ ਫੂਡ ਤੁਸੀਂ ਖਾਓ, ਜਿਵੇਂ ਮੂੰਗੀ ਮਸਰਾਂ ਦੀ ਦਾਲ ਹੈ ਤੇ ਬ੍ਰੈਡ, ਕਣਕ ਦੀ ਕੋਈ ਵੀ ਚੀਜ਼ ਹੈ ਜਿਹੜੀ ਉਹਨੂੰ ਨਾ ਯੂਜ਼ ਕਰੋ। ਹਾਂ ਇੰਨਾ ਜ਼ਰੂਰ ਹੈ ਕਣਕ ਤੋਂ ਜਿਹੜਾ ਭੁੰਨ ਕੇ ਆਪਾਂ ਦਲੀਆ ਬਣਾਉਣੇ ਨਾ ਉਹ ਬਹੁਤ ਹੌਲਾ ਹੋ ਜਾਂਦਾ ਹੈ। ਤੁਸੀਂ ਲੂਣਾ ਜਾਂ ਮਿੱਠਾ ਉਹ ਦਲੀਆ 5-6 ਦਿਨ ਜਾਂ ਨੀਅਰ ਅਬਾਊਟ ਮੰਨ ਕੇ ਚਲੋ ਕਿ 8 ਦਿਨ, ਜੇ ਜ਼ਿਆਦਾ ਚੱਕੋ ਤੁਹਾਨੂੰ ਤੇ ਤੁਸੀਂ ਉਹਦੇ ਨਾਲ ਫਿਰ ਠੀਕ ਰਹਿ ਸਕਦੇ ਹੋ। ਤੇ ਕਰਨਾ ਤੁਸੀਂ ਕੀ ਹੈ ਜੀ, ਉਹਦੇ ਲਈ ਕਾਲੀ ਮਿਰਚ, ਸੁੰਡ, ਜਵੈਣ, ਜੀਰਾ, ਹਿੰਗ, ਦਾਲਚੀਨੀ, ਵੱਡੀ ਇਲਾਚੀ, ਲੌਂਗ, ਜੈਫਲ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਸੌਂਫ, ਸੋਏ ਤੇ ਕਾਲਾ ਲੂਣ, ਇਹ ਜਿਵੇਂ ਤੁਸੀਂ 20-20 ਗ੍ਰਾਮ ਲੈ ਲਓ। 20-20 ਗ੍ਰਾਮ ਲੈ ਕੇ ਤੁਸੀਂ ਇਸ ਨੂੰ ਰਗੜ ਲਓ, ਕਿਸੇ ਸ਼ੀਸ਼ੀ 'ਚ ਡੱਬੇ 'ਚ ਪਾ ਲਓ ਤੇ ਤੁਸੀਂ ਇਹਨੂੰ ਅੱਧੇ ਛੋਲਿਆਂ ਦੇ ਦਾਣੇ ਜਿੰਨਾ ਜਾਂ ਜਿਵੇਂ ਕਾਲੇ ਚਣੇ ਦੇ ਦਾਣੇ ਜਿੰਨਾ ਉਹਨੂੰ ਮੱਖਣ 'ਚ, ਮਲਾਈ 'ਚ, ਦਹੀਂ 'ਚ ਮਿਕਸ ਕਰਕੇ ਤੇ ਲਵੋ ਤੇ ਤੁਸੀਂ ਇਸ ਸੰਗਰੈਣੀ ਦੇ ਰੋਗ ਤੋਂ ਆਪਦੇ ਆਪ ਨੂੰ ਬਿਲਕੁਲ ਬਚਾ ਸਕਦੇ ਹੋ। ਤੇ ਜਾਂ ਸੁਖਨੈਬ ਜੀ ਜਿਹੜੀ ਸੁੰਡ ਤੇ ਹਿੰਗ ਤੇ ਦਾਲਚੀਨੀ, ਇਹਨੂੰ ਛੁਹਾਰੇ ਦੇ ਵਿੱਚ ਜਿਹੜੀ ਗਿਟਕ ਹੁੰਦੀ ਹੈ ਉਹ ਕੱਢ ਦਿਓ, ਜਿੰਨਾ ਕੁ ਪੈਂਦਾ ਹੈ ਉਹਦੇ ਵਿੱਚ ਉਹ ਮਸਾਲਾ ਪਾ ਦਿਓ ਜਿਹੜਾ ਤੁਹਾਨੂੰ ਦੱਸਿਆ, ਤੇ ਉੱਤੇ ਤੁਸੀਂ ਉਹਨੂੰ ਆਟੇ ਨਾਲ ਜਾਂ ਚੀਕਣੀ ਮਿੱਟੀ ਦਾ ਲੇਪ ਕਰਕੇ ਤੇ ਛੁਹਾਰਾ ਜਿਹੜਾ ਹੈ ਕੱਜ ਦਿਓ ਉਹਨੂੰ। ਜਾਂ ਤਾਂ ਤੁਸੀਂ ਕੋਲੇ ਜਿਵੇਂ ਆਪਣੇ ਫਰਜ਼ ਕਰੋ ਕਿੱਕਰ ਦਾ ਕੋਲਾ ਤਾਂ ਸ਼ਾਇਦ ਘੱਟ ਮਿਲਦਾ ਹੈਗਾ, ਜਿਹੜਾ ਆਪਣਾ ਉਹ ਪੱਥਰ ਦਾ ਜਿਹਨੂੰ ਆਪਾਂ ਕੋਲਾ ਆਖਦੇ ਨੇ, ਅੰਗੀਠੀ ਮੰਗਾ ਕੇ ਵਿੱਚ ਰੱਖ ਦਿਓ। ਇਸ ਤਰ੍ਹਾਂ ਵੀ ਤੁਸੀਂ ਇਹਨੂੰ ਭੁੰਨ ਸਕਦੇ ਹੋ। ਤੇ ਜਿਵੇਂ ਆਪਣੇ ਇਹ ਮਲੋਟ ਆ ਹੋਰ ਇਲਾਕੇ 'ਚ ਜ਼ਿਆਦਾ ਹੁਣ ਤਨੂਰ ਤਪਾ ਕੇ ਆਪਾਂ ਤੇ ਰੋਟੀਆਂ ਲਾਉਣੇ ਆ, ਜੇ ਕਿਸੇ ਨੇ ਥੋੜ੍ਹੀਆਂ ਜਿਹੀਆਂ ਮੋਟੀਆਂ ਲੱਕੜਾਂ ਲਾ ਕੇ ਤੇ ਬਣਾਇਆ, ਉਸ ਕੋਲਿਆਂ ਦੇ ਵਿੱਚ ਵੀ ਨੱਪ ਦਿਓ ਤੇ ਸਲੋ ਭੁੱਜ ਜਾਵੇ। ਜਦੋਂ ਭੁੱਜ ਜਾਵੇਗਾ ਉਹ ਆਟੇ ਦੇ ਜਿਹੜਾ ਵਿੱਚ ਆਪਾਂ ਛੁਹਾਰਾ ਪਾ ਕੇ ਰੱਖਿਆ ਸੀ ਉਹਨੂੰ ਕੱਢ ਲਓ, ਵਿੱਚੋਂ ਕਾਲੀ ਮਿਰਚ, ਜੇ ਸੁੰਡ ਆ, ਤੁਸੀਂ ਹਿੰਗ ਆ, ਜਵੈਣ ਆ, ਉਹ ਪਾਈਏ। ਤਾਂ ਇਹ ਜੇ ਗਰਮ ਮਸਾਲੇ ਘਰ ਵਾਲੇ ਹੋਰ ਵੀ ਤੁਸੀਂ ਵਿੱਚ ਕੋਈ ਚੀਜ਼ ਪਾ ਸਕਦੇ ਹੋ, ਉਹ ਥੋੜ੍ਹੀ ਤੇ ਉਹਨਾਂ ਦੋਵਾਂ ਨੂੰ ਰਗੜ ਕੇ ਤੁਸੀਂ ਤੇ ਵੱਧ ਤੋਂ ਵੱਧ ਅੱਧੇ ਛੋਲਿਆਂ ਦੇ ਦਾਣੇ ਜਿੰਨਾ ਦਹੀਂ ਦੇ ਵਿੱਚ ਪਾ ਕੇ ਖਾਓ। ਪਰ ਇਹ 8-10 ਦਿਨ ਜਾਂ 20 ਦਿਨ ਤੁਸੀਂ ਖਾਣਾ ਹੈ ਤੇ ਬੜਾ ਸੌਫਟ ਫੂਡ ਖਾਓ, ਨਰਮ ਖਾਓ। ਜਿਵੇਂ ਹਾਰਡ ਆ, ਰੋਟੀ ਵੀ ਸਖਤ 'ਚ ਆ ਜਾਂਦੀ। ਜੇ ਤੁਸੀਂ ਜ਼ਿਆਦਾ ਹੀ ਭੁੱਖ ਤੇ ਕਈਆਂ ਨੂੰ ਬਹੁਤ ਤੰਗ ਕਰਦੀ ਹੋਵੇ ਮੈਂ ਰਹਿ ਨਹੀਂ ਸਕਦਾ, ਤੇ ਮੱਕੀ ਦੀ ਰੋਟੀ ਜਿਹੜੀ ਹੈ ਸੱਜਰੀ, ਕਿਉਂਕਿ ਉਹ ਬਹੁਤ ਪੋਲੀ ਹੁੰਦੀ, ਉਹਨੂੰ ਮੇਦਾ ਬੜੀ ਛੇਤੀ ਹਜ਼ਮ ਕਰ ਲੈਂਦਾ ਹੈ। ਜ਼ਿਆਦਾ ਚੋਪੜੇ ਤੋਂ ਬਿਨਾਂ 10 ਦਿਨ ਇੰਨੀ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਠੰਡੀ ਚੀਜ਼, ਚੋਪੜੀ ਜਾਂ ਜ਼ਿਆਦਾ ਤਲੀ ਚੀਜ਼ ਨਾ ਖਾਓ, ਸੌਫਟ ਚੂਜ਼ ਖਾਓ। ਦੂਸਰਾ ਹੈ ਜਿਹੜੇ ਅੱਗੇ ਪੀਚ ਆੜੂ ਆਪਣੇ ਖਾਸ ਕਰਕੇ ਗਰਮੀ ਦੇ ਵਿੱਚ, ਜਿਵੇਂ ਮਲੋਟ ਅਬੋਹਰ ਸਰਕਲ ਦੇ ਵਿੱਚ ਆੜੂ ਦੀ ਖੇਤੀ ਬਹੁਤ ਹੁੰਦੀ ਹੈ ਇੱਧਰ ਅਬੋਹਰ ਦੇ ਇਲਾਕੇ। ਜੇ ਤੁਸੀਂ ਆੜੂ ਦਾ ਰਸ ਕੱਢ ਕੇ ਵੀ ਪੀਓ, ਜਿਵੇਂ ਜੂਸਰ ਹੁਣ ਆਮ ਘਰਾਂ 'ਚ ਹੈਗੇ ਨੇ, ਉਹ ਬਹੁਤ ਵਧੀਆ। ਨਹੀਂ ਤਾਂ ਵੈਸੇ ਵੀ ਪੀਚ ਨੂੰ ਤੁਸੀਂ ਰੇਹੜੀਆਂ ਦੇ ਉੱਤੇ ਵੇਖੋ ਆਪਣੇ ਕਿੰਨੇ ਵੇਚਦੇ ਨੇ, ਧੋ ਕੇ ਉਹਨੂੰ ਸਾਫ਼ ਕਰਕੇ ਖਾਓ ਤੇ ਤਾਂ ਵੀ ਬਹੁਤ ਵਧੀਆ। ਤੇ ਦੂਸਰਾ ਹੈ ਸੁਖਨੈਬ ਜੀ, ਇਹ ਦੱਸਾਂਗੇ ਵੀ ਇਹ ਕਈਆਂ ਜ਼ਿਆਦਾ ਕਰਕੇ ਮਿਹਦੇ ਦੀ ਗਰਮੀ ਨਾਲ ਜਾਂ ਹੀਟਰ ਵਾਲੀ ਚੀਜ਼ ਅੱਗੇ ਆਉਂਦੀ ਹੈ, ਤੇ ਖਾਸ ਕਰਕੇ ਜਿਵੇਂ ਹੁਣ ਸੌਣ ਭਾਦਰੋਂ ਦੇ ਵਿੱਚ ਤੁਹਾਡੇ ਇੱਧਰ ਬਹੁਤ ਜ਼ਿਆਦਾ ਅਮਰੂਦ ਦੇ ਲੋਕਾਂ ਨੇ ਮੋਟਰਾਂ ਦੇ ਉੱਤੇ ਵੀ ਜਾਂ ਘਰਾਂ ਦੇ ਲਾਗੇ ਵੀ 1 ਜਾਂ 2 ਬੂਟੇ ਅਮਰੂਦਾਂ ਦੇ ਲਾਏ ਹੋਏ ਨੇ। ਸੋ ਉਹ ਜਦੋਂ ਅਮਰੂਦ ਤੁਸੀਂ ਰੱਖ ਕੇ ਖਾਓ, ਅਮਰੂਦ ਦੇ ਵਿੱਚ ਜਿਹੜਾ ਆਇਰਨ ਦਾ ਤੱਤ ਹੈ ਉਹਦੇ ਵਿੱਚ ਫਿਰ ਇਹ ਖਾਸੀਅਤ ਹੁੰਦੀ ਹੈ
ਇੱਕ ਤਾਂ ਬੀਬੀਆਂ ਨੂੰ ਜਿਹੜੇ ਕਿੱਲ ਜਾਂ ਛਾਈਆਂ ਨੇ ਉਹਨਾਂ ਤੋਂ ਵੀ ਬਚਦੇ ਨੇ, ਤੇ ਕਿਸੇ ਨੂੰ ਇਸ ਤਰ੍ਹਾਂ ਪੇਟ ਦਾ ਜਿਹਨੂੰ ਉਧਰ ਰੋਗ ਕਹਿੰਦੇ ਨੇ ਉਹ ਵੀ ਹੋਵੇ ਤੇ ਉਹਦੇ ਤੋਂ ਵੀ ਜਿਹੜਾ ਅਮਰੂਦ ਹੈ ਤੁਹਾਨੂੰ ਸੇਫ ਰੱਖ ਸਕਦਾ। ਪਰ ਅਮਰੂਦ 'ਚ ਇੱਕ ਚੀਜ਼ ਨੂੰ ਜ਼ਰੂਰ ਮੰਨ ਕੇ ਚੱਲੋਗੇ, ਜਦੋਂ ਤੁਸੀਂ ਅਮਰੂਦ ਖਾਂਦੇ ਹੋ ਨੀਅਰ ਅਬਾਊਟ ਮੰਨ ਕੇ ਚੱਲੋਗੇ ਅੱਧਾ ਘੰਟਾ ਪਾਣੀ ਨਾ ਪੀਓ, ਭਾਵੇਂ ਤੁਹਾਨੂੰ ਔਖਾ ਹੀ ਹੋਣਾ ਪਏ, ਤੇ ਉਹਨੇ ਜੇ ਅਮਰੂਦ ਹਜਮ ਹੋ ਜਾਂਦਾ ਤੇ ਤੁਹਾਨੂੰ ਸਹੀ ਪਚ ਜਾਂਦਾ। ਨਹੀਂ ਤਾਂ ਜਿਹਨੂੰ ਆਪਾਂ ਹੈ ਜਾਂ ਕੌਲਰਾ ਕਹਿੰਦੇ ਆ ਉਹਦਾ ਬਹੁਤ ਜ਼ਿਆਦਾ ਡਰ ਰਹਿੰਦਾ, ਕਿਉਂਕਿ ਅਮਰੂਦ ਸਖਤੀ ਜੇ ਉਹਦੇ ਬੀਜ ਛੇਤੀ ਗਲਦੇ ਨਹੀਂ ਤੇ ਉਹਦੇ ਨਾਲ ਤੁਹਾਨੂੰ ਇੱਕ ਖਰਾਬੀ ਪੈ ਸਕਦੀ ਹੈ, ਅਦਰਵਾਈਜ਼ ਤੁਸੀਂ ਬਿਲਕੁਲ ਠੀਕ ਹੋ ਜਾਓ ਜੀ। ਇੱਕ ਹੋਰ ਸੱਜਣ ਦਾ ਫੋਨ ਆਇਆ ਸੀਗਾ ਜੀ ਅੱਜ ਅਮਰੀਕਾ ਤੋਂ ਹੀ, ਉਹ ਕਹਿੰਦੇ ਕੋਲਨ ਦੀ ਪ੍ਰੋਬਲਮ ਹੈ ਉਹਨਾਂ ਦੇ, ਤੇ ਨਾਲ ਉਹਨਾਂ ਨੇ ਦੱਸਿਆ ਸੀ ਕਿ ਮੌਕੇ ਨੇ ਕੋਲਨ ਦੇ ਵਿੱਚ ਪ੍ਰੋਬਲਮ ਹੈ ਨਾਲ ਮੌਕੇ ਨੇ, ਔਰ ਉਹਨਾਂ ਨੇ ਤੁਸੀਂ ਜਿਹੜੀਆਂ ਪਿਛਲੇ ਹਫ਼ਤੇ ਦਵਾਈਆਂ ਦੱਸੀਆਂ ਨਾ ਜੀ ਉਹਦੇ 'ਚ ਉਹ ਪੁੱਛਦੇ ਸੀ ਕਿ ਜਿਹੜੀਆਂ 4 ਆਈਟਮਾਂ ਪੈਂਦੀਆਂ ਉਹ ਠੀਕ ਹੈ ਜਾਂ 7 ਪੈਂਦੀਆਂ ਜਿਹਦੇ 'ਚ ਉਹ ਠੀਕ ਹੈ। ਸੁਖਨੈਬ ਜੀ ਵੇਖੋ, ਜਿਹੜੇ ਕੋਲਨ ਦੇ ਵਿੱਚ ਇਨਫੈਕਸ਼ਨ ਹੋ ਜਾਣੀ ਹੈ ਜਾਂ ਉਹਦੇ ਨਾਲ ਲੈਟਰਿਨ ਵੀ ਲੱਗ ਜਾਣੀਆਂ ਨੇ, ਬਵਾਸੀਰ ਦਾ ਰੂਪ ਬਣ ਜਾਣਾ ਹੈ, ਜਿਹੜੇ ਅੰਦਰ ਇੱਕ ਸੈੱਲ ਹੁੰਦੇ ਨੇ ਜਿਹੜੇ ਸਾਡੀ ਲੈਟਰਿਨ ਹੇਠਾਂ ਨੂੰ ਪੁਸ਼ ਕਰਦੇ ਨੇ, ਉਹਨਾਂ ਦੇ ਵਿੱਚ ਫਰਕ ਆ ਜਾਂਦਾ। ਫਿਰ ਤਾਂ ਆਪਾਂ ਨੂੰ 7 ਚੀਜ਼ਾਂ ਹੀ ਚਾਹੀਦੀਆਂ ਨੇ, ਤੇ ਨਹੀਂ ਤਾਂ 4 ਚੀਜ਼ਾਂ ਜਿਹੜੀਆਂ ਨੇ ਪਨੀਰ, ਟੋਡੀਆ, ਇਖਲਾਦੀਨ, ਚਰਾਇਤਾ ਤੇ ਪਿੱਤ ਪਾਪੜਾ, ਉਹ 4 ਚੀਜ਼ਾਂ ਹੀ ਆਪਾਂ ਨੂੰ ਪੂਰੀਆਂ ਕੰਮ ਦੇਣਗੀਆਂ। ਪਰ ਜੇ ਉਹ 7 ਚੀਜ਼ਾਂ ਪੂਰੀਆਂ ਕਰ ਲਓ ਤਾਂ ਫਿਰ ਬ੍ਰਹਮ ਡੰਡੀ ਹੈ, ਗੋਰਖ ਮੁੰਡੀ ਹੈ, ਨਿਰਗੁੰਡੀ ਹੈ। ਫਿਰ ਇਸ ਤਰ੍ਹਾਂ ਜੀ ਕਿ ਆਪਾਂ ਨੂੰ ਕਿਸੇ ਕਿਸਮ ਦੀ ਵੀ ਇਨਫੈਕਸ਼ਨ ਹੈ ਜਾਂ ਬਲੱਡ ਦੇ ਵਿੱਚ ਵੀ ਇਨਫੈਕਸ਼ਨ ਆ, ਜਾਂ ਜਿਵੇਂ ਸਿਰ ਦੇ ਵਿੱਚ ਕੋਈ ਇਹੋ ਜਿਹੀਆਂ ਫਿੰਸੀਆਂ ਨਿਕਲਦੀਆਂ ਨੇ, ਖੂਨ ਦੇ ਵਿੱਚ ਕੋਈ ਕਲੌਟ ਬਣਦਾ ਹੈ, ਕਿਤੇ ਤੁਹਾਨੂੰ ਜਿਵੇਂ ਡਾਕਟਰ ਕਹਿ ਦਿੰਦੇ ਨੇ ਭਾਈ ਤੇਰੇ ਅੰਦਰ ਕੈਂਸਰ ਦੇ ਸੈੱਲ ਵਾਂਗੂ ਜਾਪਦੇ ਨੇ, ਤੇਰਾ TLC DLC ਖਰਾਬ ਆ, ਜਿਹਦੇ ਨਾਲ ਇਹ ਸੰਕੇਤ ਮਿਲਦਾ ਹੈ ਕਿ ਸਾਨੂੰ ਬੋਡੀ ਦੇ ਵਿੱਚ ਕਿਤੇ ਕੈਂਸਰ ਨਾ ਹੋ ਜਾਏ, ਤਾਂ ਉਹ ਫਿਰ ਉਹ 7 ਚੀਜ਼ਾਂ ਹੀ ਜ਼ਿਆਦਾ ਆਪ ਨੂੰ ਸੇਫ ਵਾਲੇ ਪਾਸੇ ਜਾਂਦੀਆਂ ਨੇ। ਦੂਸਰਾ ਸੁਖਨੈਬ ਜੀ ਜੇ ਮਹੀਨਾ 2 ਮਹੀਨੇ ਜਾਂ 3 ਮਹੀਨੇ ਵੀ ਕੋਈ ਨੂੰ ਲੈਂਦਾ ਹੈ ਤੇ ਸਾਈਡ ਇਫੈਕਟ ਕੋਈ ਨਹੀਂ ਗਾ। ਕੋਲਨ ਦੇ ਵਿੱਚ ਵੀ ਅਗਰ ਜੇ ਬੈਕਟੀਰੀਆ ਹੈ, ਕੋਈ ਇਨਫੈਕਸ਼ਨ ਹੈ, ਉਹ ਵੀ ਠੀਕ ਹੁੰਦੀ ਹੈ। ਜੇ ਤੁਹਾਡੇ ਬਵਾਸੀਰ ਦੇ ਮੌਕੇ ਬਣ ਗਏ ਨੇ ਤੇ ਉਹਨਾਂ ਨੂੰ ਵੀ ਉਹ ਸੁਕਾਉਣ ਦੀ ਪਾਵਰ ਰੱਖਦੇ ਨੇ। ਪਰ ਇੰਨਾ ਜ਼ਰੂਰ ਆ ਕਿ ਕਈਆਂ ਨੂੰ ਬਹੁਤ ਟਾਈਮ ਤੋਂ ਹੁੰਦੀ ਹੈ, ਉਹ ਕੁਛ ਤਾਂ ਕੋਈ ਸੰਗਾ ਕਰਕੇ ਨਹੀਂ ਦੱਸਦਾ, ਕੋਈ ਵੈਸੇ ਨਹੀਂ ਦੱਸਦਾ। ਪਰ ਇਹ ਚੀਜ਼ ਕੋਈ ਦੀ ਸੰਗਣ ਵਾਲੀ ਨਹੀਂ ਹੁੰਦੀ, ਤਾਂ ਸਗੋਂ ਇਹ ਬਿਲਕੁਲ ਦੱਸਣਾ ਚਾਹੀਦਾ ਜਦੋਂ ਅਜੇ ਨੋਰਮਲ ਹੁੰਦੀ ਹੈ, ਜਦੋਂ ਤੁਹਾਨੂੰ ਖਾਧੇ ਪੀਤੇ ਤੋਂ ਲੈਟਰਿਨ ਆਉਣ ਲੱਗੀ ਜਾਂ ਹੋਰ ਕੁਝ ਆਉਣ ਲੱਗ ਗਿਆ, ਜਾਂ ਨਾਲ ਬੈਠਿਆ ਤੁਹਾਡੀ ਟਾਇਲਟ ਸੀਟ ਤੇ ਨਾੜਾਂ ਥੱਲੇ ਨੂੰ ਜ਼ੋਰ ਲਾਉਂਦੀਆਂ ਨੇ, ਤਾਂ ਉਦੋਂ ਸਮਝ ਲਓ ਕਿ ਮੈਨੂੰ ਕੋਈ ਖਰਾਬੀ ਹੈ। ਦੱਸਣ ਵਿੱਚ ਕੋਈ ਹਰਜ ਨਹੀਂ, ਥੋੜ੍ਹੇ ਨੂੰ ਤੁਸੀਂ ਵਧਾਓ ਨਾ, ਥੋੜ੍ਹੇ ਤੇ ਤੁਸੀਂ ਇਹੀ ਚੀਜ਼ ਲੈ ਲਓ ਘਰ ਦੇ ਵਿੱਚ ਆਪਣੇ ਆਮ ਨੇ। ਜਾਂ ਸੁਖਨੈਬ ਜੀ ਜਿਹੜੇ ਆਪਣੇ ਸ਼ਲਗਮ ਆ ਜਿਹਨੂੰ ਗੋਂਗਲੂ ਕਹਿ ਦਿੰਦੇ ਆ, ਜਿਵੇਂ ਬਰਸੀਨਾਂ ਦੇ ਟਾਈਮ ਤੇ ਆਪਾਂ ਉਹਨਾਂ ਨੂੰ ਬੀਜਦੇ ਆ, ਵਿੱਚ ਕਈ ਨਾਲ ਹੀ ਛੱਟਾ ਲਾ ਦਿੰਦੇ ਨੇ ਤੇ ਉਹ ਬਹੁਤ ਉੱਗਦੇ ਨੇ। ਉਹ ਛੋਟੇ ਸਗੋਂ ਜਿਹੜੇ ਉੱਤੋਂ ਲਾਲ ਜਿਹੇ ਆਪਣੇ ਜਾਮਨੀ ਜਿਹੇ ਥੱਲੇ ਚਿੱਟੇ ਜਿਹੇ ਹੁੰਦੇ ਨੇ, ਉਦੋਂ ਬੜੇ ਉੱਗਦੇ ਉਹ ਅਸੂ ਕੱਤੇ ਮਿੱਠੇ ਵੀ ਲੱਗਦੇ ਨੇ। ਕੱਟ ਕੇ ਉਹਨਾਂ ਨੂੰ ਪਹਿਲਾਂ ਤਾਂ ਉਦੋਂ ਸਬਜ਼ੀ ਖਾਓ, ਬਾਅਦ 'ਚ ਉਹਨਾਂ ਨੂੰ ਤੁਸੀਂ ਵਿੱਚੋਂ ਧਾਗਿਆਂ ਦੇ ਪਰੋਗੇ, ਜਿਵੇਂ ਬੀਬੀਆਂ ਨੇ ਮਾਲਾ ਵਾਂਗੂ ਉਹ ਟੰਗਿਆ ਹੁੰਦਾ, ਬਾਅਦ 'ਚ ਉਹਨੂੰ ਤੁਸੀਂ ਇਸ ਤਰ੍ਹਾਂ ਸੁੱਕੇ ਵੀ ਬਣਾ ਕੇ ਖਾਂਦੇ ਰਹੋ। ਇੱਕ ਤਾਂ ਉਹ ਬੜੇ ਟੇਸਟੀ ਨੇ, ਹਾਜ਼ਮੇਦਾਰ ਵੀ ਨੇ, ਤੇ ਦੂਸਰਾ ਤੁਹਾਡੇ ਮਿਹਦੇ ਲਈ ਉਹ ਬਹੁਤ ਤਾਕਤਵਰ ਨੇ। ਸਾਡਾ ਮਿਹਦਾ ਜਿਹੜਾ ਹੈ ਲੰਮੇ ਸਮੇਂ ਲਈ ਉਹ ਖਰਾਬ ਨਹੀਂ ਹੁੰਦਾ, ਪ੍ਰੋਪਰ ਕੰਮ ਕਰਦਾ ਰਹਿੰਦਾ, ਕਿਉਂਕਿ ਮਿਹਦੇ ਨਾਲ ਹੀ ਜੇ ਤੁਹਾਡਾ ਹਾਜ਼ਮਾ ਠੀਕ ਹੈ ਤੇ ਸਾਰੀ ਚੀਜ਼ ਤੁਹਾਡੀ ਤਕਰੀਬਨ ਕੋਈ ਸਮਥਿੰਗ ਰੌਂਗ ਹੁੰਦਾ ਹੀ ਨਹੀਂ ਬੋਡੀ ਦੇ ਵਿੱਚ, ਤੁਸੀਂ ਠੀਕ ਰਹਿੰਦੇ ਜੀ। ਜੀ ਤੇ ਨਾਲ ਇਹ ਵੀ ਦੱਸ ਦਿਓ ਜੀ, ਹੁਣ ਕਹਿੰਦੇ ਅਮਰੂਦਾਂ ਦਾ ਜੂਸ ਕਿਹੜਾ ਠੀਕ ਰਹਿੰਦਾ ਹੈ, ਜਿਹੜਾ ਕਾਸਕੋ ਤੋਂ ਮਿਲਦਾ ਉਹ ਵੀ ਵਧੀਆ ਜਾਂ ਹੋਰ? ਆਪਣਾ ਸੁਨੈਬ ਜੀ ਜਿਹੜੇ ਸਾਡੇ ਇੱਥੇ ਕਾਸਕੋ ਤੋਂ ਜਾਂ ਕਰੋਗਰ ਤੋਂ ਜਿਹੜੇ ਅਮਰੂਦ ਬਿਸ਼ੰਗਦੀ ਹੈ, ਉਹ ਪਰ ਕਾਗਜ਼ ਤੇ ਲਿਖਿਆ 100% ਹੁੰਦਾ, ਉਹਦੇ ਵਿੱਚ ਕੈਮੀਕਲ ਪਾ ਕੇ ਉਹਨੂੰ ਤਿਆਰ ਕਰਦੇ ਨੇ। ਜੇ ਤੁਸੀਂ ਅਮਰੂਦ ਵੇਖੋ, ਜਿਵੇਂ ਸਾਡੇ ਇੱਥੇ ਜ਼ਿਆਦਾਤਰ ਅਮਰੀਕਾ 'ਚ ਨਹੀਂ ਹੈਗਾ, ਲੇਕਿਨ ਮੈਕਸੀਕੋ ਤੋਂ ਆਉਂਦੇ ਨੇ, ਜਿਵੇਂ ਮੈਕਸੀਕਨ ਅਮਰੂਦ ਨੇ ਜਾਂ ਆਪਣੇ ਹੋਰ ਵੀ ਕਿਸੇ ਬਾਹਰੋਂ ਇਹ ਕੰਟਰੀਆਂ 'ਚ ਆਉਂਦੇ ਨੇ, ਤੁਸੀਂ ਜੂਸਰ ਲੈ ਆਓ, ਉਹ $200 ਦੇ ਕਰੀਬ ਚੰਗਾ ਵਧੀਆ ਜੂਸਰ ਆ ਜਾਂਦਾ। ਉਸ ਤਰ੍ਹਾਂ ਦਾ 50-60 ਦਾ ਵੀ ਆ ਜਾਂਦਾ, ਪਰ ਵਧੀਆ ਜਿਹੜਾ ਜੂਸਰ ਹੈ ਨਾ ਜੀ, ਉਹ ਨੀਅਰ ਅਬਾਊਟ $200 ਤੋਂ ਲੈ ਕੇ $450 ਪੌਣੇ $500 ਦਾ ਉਹ ਹੈ। ਜੇ ਤੁਸੀਂ ਵਧੀਆ ਲੈ ਆਓਗੇ ਨਾ ਜੂਸਰ, ਤਾਂ ਉਹਦੇ ਵਿੱਚ ਤੁਸੀਂ ਜੂਸ ਕੱਢ ਕੇ ਸਗੋਂ ਆਪ ਪੀਂਦੇ ਹੋ, ਤੇ ਉਹ ਤੁਹਾਡੇ ਲਈ ਬਹੁਤ ਵਧੀਆ। ਗਾਜਰ ਦਾ ਜੂਸ ਵਿੱਚ ਆਮ ਪੀਓ,
ਜਿਵੇਂ ਕੋਲਨ ਦੇ ਵਿੱਚ ਕੈਂਸਰ ਹੋ ਜਾਣਾ, ਲੈਟਰਿਨ ਕਈਆਂ ਦੇ ਉੱਤੇ ਸੁੱਕਣ ਲੱਗ ਜਾਂਦੀ ਹੈ, ਫਿਰ ਜਦੋਂ ਉਹਦੇ ਅੰਦਰੋਂ ਹਵਾ ਆਉਂਦੀ ਹੈ ਬਦਬੂ ਆਉਣੀ, ਜਾਂ ਇਹਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੇ ਤੁਸੀਂ ਆਪ ਔਰੰਜ ਜੂਸ ਲਿਆ ਕੇ ਆਪ ਬਣਾ ਕੇ ਪੀਂਦੇ ਹੋ ਉਹਦਾ ਵੀ ਬਹੁਤ ਫਾਇਦਾ ਕਰਦੀਆਂ ਨੇ। ਤੇ ਅਮਰੂਦ ਦਾ ਜੂਸ ਜਿਹੜਾ ਸੁਖਨੈਬ ਜੀ ਤੁਹਾਨੂੰ ਬਵਾਸੀਰ ਤੋਂ ਜਾਂ ਕੋਲਨ ਦੇ ਕੈਂਸਰ ਤੋਂ ਜਾਂ ਵਿੱਚ ਜਿਵੇਂ ਗਲਟੀਆਂ ਬਣ ਜਾਂਦੀਆਂ ਨੇ ਉਹਨਾਂ ਤੋਂ, ਜਾਂ ਤੁਹਾਡੇ ਅੰਦਰ ਦੀਆਂ ਕਈ ਕੋਲਨ ਦੇ ਵਿੱਚ ਹੋਰ ਖਰਾਬੀਆਂ ਹੋਣ ਕਰਕੇ ਜਿਹਦੇ ਨਾਲ ਤੁਹਾਨੂੰ ਕੈਂਸਰ ਦਾ ਡਰ ਹੁੰਦਾ, ਉਹ ਬਿਲਕੁਲ ਤੁਹਾਨੂੰ ਸੇਫ ਕਰਦਾ। ਤੁਸੀਂ ਆਪ ਬਣਾ ਕੇ ਸਗੋਂ ਆਪ ਜੂਸਰ ਲੈ ਕੇ ਪੀਓ ਤੇ ਉਹ ਬਹੁਤ ਬਿਹਤਰ। ਵੈਸੇ ਤਾਂ ਕੱਢਿਆ ਕਢਾਇਆ ਗਾਵਾ ਦਾ ਆਉਂਦਾ ਹੈ, ਪਰ ਉਹਨਾਂ ਦੇ ਵਿੱਚ ਉਹ ਫਿਰ ਵੀ ਜੀ ਕੈਮੀਕਲ ਪਾ ਕੇ ਉਹਨੂੰ ਤਿਆਰ ਕਰਦੇ ਨੇ, ਜਿਹੜਾ ਭਾਵੇਂ ਲੰਮੇ ਸਮੇਂ ਬਾਅਦ ਸਿਹਤ ਲਈ ਠੀਕ ਨਹੀਂ ਹੁੰਦਾ। ਜੀ ਜੀ ਇੱਕ ਹੋਰ ਸਵਾਲ ਹੈ ਜੀ, ਉਹ ਕਹਿੰਦੇ ਬਾਈ ਜੀ ਮੈਂ ਡਰਾਈਵਿੰਗ ਕਰਦਾ ਤੇ ਮੇਰੀ ਗਰਦਨ ਤੇ ਮੋਢੇ ਬਹੁਤ ਦੁਖਦੇ ਆ ਤੇ ਨਾਲ ਕਹਿੰਦੇ ਰੇਸ਼ਾ ਵੀ ਰਹਿੰਦਾ ਥੋੜਾ ਬਹੁਤ, ਉਹ ਤਾਂ ਹਟਦਾ ਹੀ ਨਹੀਂ, ਕਮਜ਼ੋਰੀ ਵੀ। ਸੁਖਨੈਬ ਜੀ ਜਿਹੜਾ ਵੇਖੋ ਗਰਦਨ ਨੇ ਦਰਦ ਕਰਨਾ ਹੈ ਜਾਂ ਮੋਰਾਂ ਨੇ ਦਰਦ ਕਰਨਾ ਹੈ, ਇਹਨੂੰ ਮੰਨ ਕੇ ਚਲੋ ਕਿ ਜਿਹਨੂੰ ਆਪਾਂ ਇਹ ਥਾਇਰਾਇਡ ਕਹਿੰਦੇ ਹਾਂ, ਉਹ ਇਹ ਥਾਇਰਾਇਡ ਦਾ ਪਹਿਲਾ ਸੰਕੇਤ ਇਹ ਧੌਣ ਨੇ ਪੀੜ ਕਰਨਾ ਤੇ ਸ਼ੋਲਡਰ ਨੇ ਮੋਢਿਆਂ ਦੇ ਮਗਰੋਂ ਪੀੜ ਕਰਨਾ, ਜਾਂ ਕਿਸੇ ਵੇਲੇ ਤੁਹਾਡੇ ਲੱਕ ਨੇ ਦਰਦ ਕਰਨਾ। ਵੇਖੋ ਵੇਸਣ ਫਰਕਲੀ ਵਾਲੀ ਦਵਾਈ ਆਪਾਂ ਨੇ ਬੜੇ ਲੰਮੇ ਸਮੇਂ ਤੋਂ ਦੱਸੀ ਹੈ, ਵੈਸੇ ਉਹ YouTube ਤੇ ਵੀ ਪਾਈ ਹੈ, ਹੈ ਬਹੁਤ ਕਮਾਲ ਦੀ ਜੀ, ਵੀ ਦੇਖ ਸਕਦੇ ਹਾਂ। ਬਿਲਕੁਲ ਜੀ, ਇੱਕ ਤੁਹਾਨੂੰ ਨਿੱਕੇ ਜਿਹੇ ਵਿੱਚ ਉਹ ਤਾਂ ਗਾਗਰ ਤੇ ਸਾਗਰ ਜਿਵੇਂ ਆਉਂਦੇ ਨਾ ਬੰਦ ਕਰਨ ਦਾ ਕਈਆਂ ਨੂੰ ਹੁੰਦਾ ਹੈ, ਉਹ ਤਾਂ ਉਹ ਚੀਜ਼ ਹੈ ਜੀ। ਬਹੁਤ ਜ਼ਿਆਦਾ ਮੇਰਾ ਆਪ ਦਾ ਸੁਖਨੈਬ ਜੀ ਜ਼ਿੰਦਗੀ ਦਾ 60 ਸਾਲਾਂ ਦਾ ਤਜਰਬਾ ਹੈ। ਵੱਡੀਆਂ ਵੱਡੀਆਂ ਦਵਾਈਆਂ ਜਿੱਥੇ ਫੇਲ ਹੋਈਆਂ ਨੇ ਉੱਥੇ ਉਹ ਨੋਰਮਲ ਜੀ ਗੱਲ ਤੁਹਾਨੂੰ ਬਹੁਤ ਅੱਗੇ ਕੱਢ ਕੇ ਲੈ ਜਾਂਦੀ ਹੈ। ਯਾਦਾਸ਼ਤ ਨੂੰ ਬੜਾ ਠੀਕ ਰੱਖਦੀ ਹੈ, ਜੋੜਾਂ ਪੀੜਾਂ ਨੂੰ ਬੜਾ ਠੀਕ ਰੱਖਦੀ। ਹੋਰ ਵੀ ਕਹਿਣ ਤੋਂ ਭਾਵੇਂ ਵੀ ਜਿੰਨਾ ਵੀ ਖਾਧੀ ਹੈ ਉਹ ਬਹੁਤ ਜ਼ਿਆਦਾ, ਖਾਸ ਕਰਕੇ ਬ੍ਰੇਨ ਨਾਲ ਰਿਲੇਟਡ ਜਿਹੜੀਆਂ ਕਈ ਅਜਿਹੀਆਂ ਚੀਜ਼ਾਂ ਨੇ ਸਾਡੇ ਅੱਗੇ ਆਮ ਸੁਭਾਵਿਕ ਆਉਂਦੀਆਂ ਨੇ, ਉਹਨਾਂ ਤੋਂ ਪੂਰਾ ਬਚਾ ਕੇ ਰੱਖਦੀ। ਸੋ ਵੇਸਣ ਫਰਕਲੀ ਵਾਲੀ ਉਹ ਜਿਹੜੀ ਬਣਾ ਕੇ ਖਾਣੀ ਹੈ ਜੀ, ਉਹ ਸਭ ਤੋਂ ਕਾਰਗਰ ਹੈ ਔਰ ਸਭ ਤੋਂ ਵਧੀਆ, ਜਿਹਦੇ ਵਿੱਚ ਸਮਝ ਲਓ ਵੀ ਨਿੱਕੇ ਨਿੱਕੇ ਜਾਂ ਬਾਡੀ ਦੇ ਵਿੱਚ ਐਸੇ ਰੋਗ ਨੇ ਜਿਵੇਂ ਧੌਣ ਪੀੜ ਦਾ ਦੱਸਦੇ ਨੇ, ਜਾਂ ਉਹ ਦੱਸਦੇ ਨੇ ਲਗਾਤਾਰ ਇਹ ਖਾਂਦੇ ਰਹਿਣ। ਹਾਂ, ਜੇ ਜ਼ਿਆਦਾ ਲੰਮੇ ਸਮੇਂ ਤੋਂ ਥਾਇਰਾਇਡ ਆ, ਉਮਰ ਜਿਹੜੀ ਉਹ 50 ਸਾਲ ਤੋਂ ਉੱਤੇ ਆ ਜਾਂ 45 ਤੋਂ ਉੱਤੇ ਆ, ਤੇ ਫਿਰ ਜ਼ਰੂਰ ਜੀ ਪਨੀਰ ਡੋਡੀਆ, ਇਫਲਾਤੀਨ, ਚੜੈਤਾ ਤੇ ਪਿੱਤ ਪਾਪੜਾ, ਇਹ ਚਾਰੇ ਚੀਜ਼ਾਂ ਹੀ ਆ ਪਰਸੀਨਾ ਦੇ ਟਾਈਮ ਦੀਆਂ ਬੂਟੀਆਂ ਨੇ, ਸਿਆਲ ਦੀਆਂ ਬੂਟੀਆਂ ਨੇ। ਤੁਹਾਡੇ ਆਮ ਹੀ ਵੱਟਾਂ ਬੰਨਿਆਂ ਤੇ ਹੋ ਜਾਂਦਾ, ਖਾਸ ਕਰਕੇ ਜਿੱਥੇ ਥੋੜਾ ਜਿਹਾ ਰੇਤਲਾ ਇਲਾਕਾ ਉੱਥੇ ਤੇ ਬਹੁਤ ਹੁੰਦੀ। ਅਦਰਵਾਈਜ਼ ਤੁਸੀਂ ਨਹੀਂ ਪਤਾ ਲੱਗਦਾ ਤੇ ਕਿਸੇ ਵੀ ਪਟਾਰੀ ਕੋਲੋਂ ਲੈ ਲਓ 100 ਜਾਂ 200 ਗ੍ਰਾਮ ਇਹ ਉੱਥੋਂ ਹੀ ਰਗੜਾ ਕੇ ਇੱਕ ਚਮਚਾ ਕੱਚ ਦੇ ਗਲਾਸ 'ਚ ਪਿਆਉਂਦਾ ਤੇ ਸਵੇਰੇ ਉਹਨੂੰ ਬੋਇਲ ਕੀਤਾ ਜੀ, ਬੋਇਲ ਕਰਕੇ ਜਦੋਂ 2 ਘੁੱਟਾਂ ਰਹਿ ਜੇ ਤੁਸੀਂ ਭੁੰਨ ਕੇ ਪੀਵੋ। ਜਿਹੜਾ ਤੁਹਾਡਾ ਥਾਇਰਾਇਡ ਆ ਜਾਂ ਤੁਹਾਡੇ ਸਰਵਾਈਕਲ ਆ ਜਾਂ ਤੁਹਾਡੇ ਕੰਨਾਂ 'ਚੋਂ ਰੇਸ਼ਾ ਆਉਣਾ, ਕੱਲ੍ਹ 2-3 ਬੀਬੀਆਂ ਨੇ ਦੱਸਿਆ ਵੀ ਬੜੇ ਲੰਮੇ ਸਮੇਂ ਤੋਂ ਕੰਨਾਂ 'ਚੋਂ ਰੇਸ਼ਾ ਆਉਣਾ, ਸਾਡੇ ਉਹ ਵੀ ਸੁੱਕ ਗਿਆ। ਸੋ ਆਮ ਜਿਵੇਂ ਨਾੜਾਂ ਦੇ ਵਿੱਚ ਸਵੈਲਿੰਗ ਆ ਜਾਣੀ ਜਾਂ ਹਾਰਟ ਨਾਲ ਰਿਲੇਟਡ ਕੋਈ ਜੀ ਪ੍ਰੋਬਲਮ ਆ ਜਾਣੀ, ਲੀਵਰ ਨੇ ਫੰਕਸ਼ਨ ਘੱਟ ਕਰਨੇ, ਤਾਂ ਕਹਿਣ ਤੋਂ ਭਾਵੇਂ ਵੀ ਅਨੇਕਾਂ ਬਿਮਾਰੀਆਂ ਨੂੰ ਜੀ ਉਹ ਨੋਰਮਲ ਜੀ ਨਿੱਕੀ ਜੀ ਗੱਲ ਜਿਹੜੀ ਹੈ ਤੁਹਾਡੀ ਉਹ ਠੀਕ ਕਰਦੀ ਹੈ। ਪਰ ਇਹਨਾਂ ਵੀ ਥੋੜਾ ਚਿਰ ਜੇ ਕੋਈ ਜ਼ਿਆਦਾ ਡਰਿੰਕ ਕਰ ਲੈਂਦਾ ਹੈ ਜਾਂ ਕੋਈ ਜ਼ਿਆਦਾ ਤਲੀ ਜਾਂ ਚਟਪਟੀ ਚੀਜ਼ ਖਾਂਦਾ ਹੈ ਤੇ 2 ਮਹੀਨੇ ਲਈ ਉਹਨਾਂ ਤੋਂ 3 ਮਹੀਨੇ ਲਈ ਪਰਹੇਜ਼ ਕਰ ਦਿਓ ਤੇ ਤੁਸੀਂ ਬਿਲਕੁਲ ਆਪਦੇ ਆਪ ਸੇਫ ਹੋ ਜਾਂਦੇ ਜੀ। ਇੱਕ ਹੋਰ ਸੱਜਣ ਹੈ ਜੀ, ਉਹਨਾਂ ਨੇ ਸਵਾਲ ਭੇਜਿਆ ਸੀ, ਕਹਿੰਦੇ ਜੀ ਮੇਰੇ ਮਾਤਾ ਜੀ ਹੈ, ਉਮਰ ਤਕਰੀਬਨ 50 ਸਾਲ ਹੈ, BP ਕਾਫੀ ਅਪ ਰਹਿੰਦਾ ਉਹਨਾਂ ਦਾ, ਤੇ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਮੈਸੇਜ ਦੱਸ ਦਿੰਦਾ ਕਿ 252 ਸ਼ੂਗਰ 252 ਰਹਿੰਦਾ ਜੀ, ਚੈੱਕ ਕੀਤੀ ਹੈ ਤੇ ਕੰਟਰੋਲ ਕਰਨ ਦੇ ਵਾਸਤੇ ਕਹਿੰਦੇ ਸਾਨੂੰ ਕੀ ਕਰਨਾ ਚਾਹੀਦਾ। ਥਾਇਰਾਇਡ ਦੀ ਮੈਡੀਸਨ ਵੀ ਨਾਲ ਖਾਂਦੇ ਆ ਉਹ ਜੀ। ਜਿਹਨੂੰ ਸੁਣਿਆ ਜੀ ਸ਼ੂਗਰ ਹੈ ਨਾ, ਉਹ ਸੁਭਾਵਿਕ ਗੱਲ ਇਹਨੂੰ ਉਹ ਥਾਇਰਾਇਡ ਹੋਣਾ, ਕਿਉਂਕਿ ਦੇਖੋ ਸ਼ੂਗਰ ਨਾਲ ਆਪਣੀ ਬਾਡੀ ਦੇ ਵਿੱਚ ਜਿਹੜੀ ਕਈ ਤਰ੍ਹਾਂ ਦੀ ਵੀਕਨੈਸ ਆ ਉਹ ਆਉਂਦੀ ਹੈ, ਜਿਸ ਦੇ ਕਰਕੇ ਇਹ ਰੋਗ ਜਿਹੜਾ ਹੈ ਆਮ ਹੋ ਜਾਂਦਾ ਹੈ। ਫਿਰ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇੰਨੀ ਜੇ ਉਮਰਾ ਹੈ ਤੇ ਉਹ ਪਨੀਰ ਡੋਡੀਆ, ਇਫਲਾਤੀਨ, ਚਰੈਤਾ ਤੇ ਪਿੱਤ ਪਾਪੜਾ, ਫਿਰ ਜੀ ਉਹਨਾਂ ਦੀ 50 ਸਾਲ ਦੇ ਜਾਂ 55 ਦੇ ਲੱਗ ਗਿਆ ਗੋਰਖ ਮੁੰਡੀ, ਨਰਗੁੰਡੀ ਤੇ ਬ੍ਰਹਮ ਡੰਡੀ। ਇਹ 7 ਚੀਜ਼ਾਂ ਨੂੰ ਬਹੁਤਾ ਨਹੀਂ ਅੱਧਾ ਜਾਂ ਪੌਣਾ ਚਮਚਾ ਜਿਹੜਾ ਰੈਗੂਲਰ ਆਪਣਾ ਟੀਸਪੂਨ ਹੈ
ਉਹ ਰਾਤ ਨੂੰ ਪਾਣੀ 'ਚ ਭਿਉਂਦੇ ਨੇ, ਸਵੇਰੇ ਉਹਨੂੰ ਬੋਆਇਲ ਕਰਨ, ਜਦੋਂ 2 ਕੁ ਘੁੱਟਾਂ ਰਹਿ ਜੇ ਤੇ ਉਹ ਪੀਂਦੇ ਰਹਿਣਾ। ਅਜੇ ਜੇ ਥੋੜੇ ਚਿਰ ਤੋਂ ਦੇਖੋ ਸ਼ੂਗਰ ਇਹ ਨਹੀਂ ਕਿ ਉਹ ਜਮਾਂਦਰੂ ਹੁੰਦੀ, ਬਾਅਦ 'ਚ ਕਿਸੇ ਖਾਣ ਪੀਣ ਨਾਲ ਜਾਂ ਕਿਸੇ ਤਰੀਕੇ ਨਾਲ ਸਾਡੇ ਬੋਡੀ ਦੇ ਸੈੱਲ ਜਿਹੜੇ ਨੇ TLC DLC ਉਹ ਖਰਾਬ ਹੋ ਜਾਂਦੇ ਨੇ, ਜਿਹਦੇ ਨਾਲ ਇਹ ਸ਼ੂਗਰ ਦੇ ਰੂਪ 'ਚ ਸਾਡੇ ਇੱਥੇ ਆਉਂਦਾ। ਜੇ ਉਹ ਸੁਖਨੈਬ ਜੀ ਇਹ 7 ਚੀਜ਼ਾਂ ਦਾ 1 ਚਮਚਾ ਭਿਓ ਕੇ ਸਵੇਰੇ ਕਾੜਾ ਲੈਂਦੇ ਰਹਿਣ, ਇਹ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਨੈਚੁਰਲ ਤਰੀਕਾ, ਜਿਹਦਾ ਸਾਈਡ ਇਫੈਕਟ ਕੋਈ ਨਹੀਂ, ਲੇਕਿਨ ਮਨ ਕਰੇ 3 ਜਾਂ 4 ਜਾਂ 5 ਮਹੀਨੇ ਬਾਅਦ ਸਾਡੀ ਜਿਹੜੀ ਇਹ ਸ਼ੂਗਰ ਤੁਹਾਡੀ 200 ਜਾਂ 250 ਰਹਿੰਦੀ ਹੈ, ਇਹ ਬਿਲਕੁਲ ਜੜ ਤੋਂ ਚਲੀ ਜਾਏ ਤਾਂ ਇਹ ਪੂਰਾ ਹੈ ਜੀ ਇਲਾਜ। ਜੇ ਤੁਹਾਨੂੰ ਜ਼ਿਆਦਾ ਵੀ ਖਾਣੀ ਪਏ ਤਾਂ 7-8 ਮਹੀਨਿਆਂ ਦੇ ਵਿੱਚ ਜਿਹੜੀ ਸ਼ੂਗਰ ਹੈ ਉਹ ਬਿਲਕੁਲ ਹਟ ਜਾਂਦੀ ਹੈ ਜੀ, ਬਿਲਕੁਲ ਚਲੀ ਜਾਂਦੀ ਹੈ। ਪਰ ਬਾਅਦ 'ਚ ਆ ਵੀ ਥੋੜ੍ਹਾ ਜਿਹਾ ਪਰਹੇਜ਼ ਰੱਖੋ, ਥੋੜ੍ਹਾ ਜਿਹਾ ਮਿੱਠਾ ਮੁੱਠਾ ਕੁਛ ਜੀ ਖਾ ਕੇ ਵੇਖ ਲਓ, ਜੇ ਤੁਹਾਡੀ ਅਪ ਡਾਊਨ ਹੁੰਦੀ ਹੈ ਤਾਂ ਫਿਰ ਤਾਂ ਥੋੜ੍ਹਾ ਚਿਰ ਹੋਰ ਵਰਤ ਲਓ, ਨਹੀਂ ਤਾਂ ਥੋੜ੍ਹੇ ਚਿਰ ਬਾਅਦ ਹੀ ਤੁਸੀਂ ਬਿਲਕੁਲ ਸ਼ੂਗਰ ਤੋਂ ਰਹਿਤ ਹੋ ਸਕਦੇ ਹੋ ਜੀ। ਇੱਕ ਹੋਰ ਮੈਸੇਜ ਆ ਜੀ, ਉਹ ਕਹਿੰਦੇ ਇੱਕ ਬੀਬੀ ਹੈ ਉਹਦਾ ਹਾਜ਼ਮਾ ਖਰਾਬ ਰਹਿੰਦਾ, ਜੋ ਕੁਛ ਖਾ ਲੈਂਦੇ ਹਿੱਕ ਜੀ ਤੇ ਪਿਆ ਰਹਿੰਦਾ ਜੀ। ਉਸ ਵੀ ਜਿਹਨੂੰ ਆਪਾਂ ਕਹਿੰਦੇ ਆ ਵੀ ਬਾਡੀ ਦਾ ਇਮਿਊਨ ਸਿਸਟਮ ਉਹਨਾਂ ਦਾ ਕਮਜ਼ੋਰ ਹੋ ਗਿਆ ਹੈ, ਜਿਹਦੇ ਵਿੱਚ ਵੇਖੋ ਕਾਲੀ ਮਿਰਚ, ਸੁੰਡ, ਜਵੈਣ, ਜੀਰਾ, ਹਿੰਗ, ਦਾਲਚੀਨੀ, ਵੱਡੀ ਇਲਾਚੀ, ਲੌਂਗ, ਜੈਫਲ, ਸੌਂਫ, ਸੋਏ ਤੇ ਕਾਲਾ ਨੀਮ, ਜਿਵੇਂ ਇਹ ਸਾਰੀਆਂ ਚੀਜ਼ਾਂ 20-20 ਗ੍ਰਾਮ ਲੈ ਲੈਣ, ਰਗੜ ਕੇ ਕਿਸੇ ਡੱਬੇ 'ਚ ਜਾਂ ਕੱਚ ਦੇ ਡੱਬੇ 'ਚ ਰੱਖਣ ਤੇ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਜੇ ਥੋੜ੍ਹੀ ਵੀ ਸਮੈਲ ਰਲਦੀ ਹੈ ਤੇ ਉਹਦਾ ਟੇਸਟ ਖਰਾਬ ਹੋ ਜਾਂਦਾ ਹੈ। ਤੇ ਛੋਲਿਆਂ ਦੇ ਦਾਣੇ ਜਿੰਨਾ ਚਾਹੇ ਰੋਜ਼ ਜਾਂ ਥੋੜ੍ਹਾ ਜ਼ਿਆਦਾ ਉਮਰ ਵੇਖ ਕੇ ਰੋਟੀ ਤੋਂ, ਜਿਵੇਂ ਪਤਾ ਸੁਖਨੈਬ ਜੀ ਵੀ ਆਟਾ ਪਾਣੀ ਹੁੱਜ ਗਿਆ ਧੋਣੇ ਖਾਣੀਆਂ ਨੇ, ਹਾਂ ਪਤਾ ਹੁੰਦਾ ਘਰਾਂ ਦੇ ਵਿੱਚ 10 ਜਾਂ 15 ਮਿੰਟ ਪਹਿਲੋਂ ਤੁਸੀਂ ਛੋਲਿਆਂ ਦੇ ਦਾਣੇ ਜਿੰਨਾ, ਜੇ ਤੁਹਾਡੀ ਬੋਡੀ ਦਾ ਇਮਿਊਨ ਸਿਸਟਮ ਵਾਲਾ ਹੈ ਤੇ ਚਿੱਟੇ ਛੋਲਿਆਂ ਦੇ ਦਾਣੇ ਜਿੰਨਾ ਜਾਂ ਵੱਧ ਤੋਂ ਵੱਧ ਮੱਕੀ ਦੇ ਦਾਣੇ ਜਿੰਨਾ ਤੁਸੀਂ ਨਿੱਘੇ ਪਾਣੀ ਨਾਲ ਲਓ ਤੇ ਕੋਸ਼ਿਸ਼ ਕਰਕੇ ਤੁਸੀਂ ਨਿੱਘਾ ਪਾਣੀ ਪੀਣ ਦੀ ਕੋਸ਼ਿਸ਼ ਕਰੋ, ਜਿਵੇਂ ਭਾਵੇਂ ਗਰਮੀਆਂ ਵੀ ਹੈ। ਤੇ ਇੱਕ ਕੋਸ਼ਿਸ਼ ਇਹ ਕਰੋ ਕਿ ਜਿਸ ਤਰ੍ਹਾਂ ਅੱਜ ਹੀ ਪਾਣੀਆਂ ਦੇ ਦੱਸਦੇ ਸੀ ਵਿੱਚ ਉਹ ਕਾਲਾਪਣ ਜਾਂ ਕੈਮੀਕਲ ਬਹੁਤ ਕੁਛ ਨੇ, ਜੇ ਤੁਸੀਂ ਪਾਣੀ ਨੂੰ ਉਬਾਲ ਕੇ ਵਿੱਚ ਮਾੜੀ ਜਿਹੀ ਫਲਕੜੀ ਖੋਸ ਦਿਆ ਕਰੋ ਕਿ ਉਹ ਛਿੱਡੀਆਂ ਜਿਹੀਆਂ ਫੁੱਟ ਜੇ ਬਣ ਕੇ ਥੱਲੇ ਬਹਿ ਜਾਣਗੇ ਤੇ ਪਾਣੀ ਨਿਤਾਰ ਕੇ ਪੀਓ। ਉਹ ਤੁਹਾਡਾ ਇੱਕ ਏਡਾ ਵਧੀਆ ਫਿਲਟਰ ਹੈ, ਤੁਹਾਨੂੰ ਜਿਵੇਂ ਕੋਈ 2000 ਜਾਂ 5000 ਲਾ ਕੇ ਘਰਾਂ ਦੇ ਵਿੱਚ ਨਿੱਕੇ ਨਿੱਕੇ ਡੱਬੇ ਲਾਏ ਨੇ, ਫਿਲਟਰ ਲਾਏ ਨੇ, ਉਹਨਾਂ ਨਾਲੋਂ ਵੀ ਚੰਗਾ। ਇਸ ਤਰ੍ਹਾਂ ਸਾਫ਼ ਕਰ ਲਓ ਤੇ ਤੁਸੀਂ ਇਹ ਜਿਹਾ ਰੋਗਾਂ ਤੋਂ ਵੈਸੇ ਹੀ ਬਚ ਸਕਦੇ ਹੋ। ਉਹ ਬਹੁਤ ਵਧੀਆ ਤਰੀਕਾ ਹੈ ਜੀ। ਔਰ ਸੱਚੀ ਜਿਹੜਾ ਤੁਸੀਂ ਬੇਸਨ ਫੜਕੜੀ ਵਾਲਾ ਫਾਰਮੂਲਾ ਦੱਸਿਆ ਸੀ ਤੇ ਇੱਕ ਚੂਰਨ ਵਾਲਾ, ਦੋਨੇ ਮੈਂ ਇੰਪਲੀਮੈਂਟ ਕੀਤੇ ਹੋਏ ਆ ਜੀ। ਤੇ ਮੈਨੂੰ ਯੂਰਿਕ ਐਸਿਡ ਸੀਗਾ, ਉਹ ਮੈਂ ਚੈੱਕ ਕਰਾਇਆ, ਉਹ ਘਟਿਆ ਹੋਇਆ ਜੀ। ਭਾਰ ਵੀ ਮੇਰਾ ਸੁੱਖ ਨਾਲ ਘਟ ਗਿਆ 2-3 ਕਿਲੋ। ਹੁਣ ਮੈਨੂੰ ਨਹੀਂ ਪਤਾ ਇਸ ਫਾਰਮੂਲੇ ਨਾਲ ਘਟਿਆ ਜਾਂ ਇੱਕ ਹੋਰ ਵੀ ਮੇਰਾ ਨਾਲ ਵਰਤਦਾ ਰਿਹਾ ਉਹਦਾ ਵੀ ਅਸਰ ਰਿਹਾ ਹੋਊਗਾ। ਸੁਖਨੈਬ ਜੀ ਮੇਰੇ ਕੋਲ ਵੀ ਇੱਕ ਅੱਗੇ ਵੀ ਆਇਆ ਸੀ, ਉਹਨੇ ਦੱਸਿਆ ਵੀ ਇਸ ਨੁਕਤੇ ਨਾਲ ਮੇਰਾ ਨੀਅਰ ਅਬਾਊਟ 14-15 ਕਿਲੋ ਵਜਨ ਜਿਹੜਾ ਹੈ ਉਹ ਬੋਡੀ ਦਾ ਘਟ ਗਿਆ। ਉਹਦਾ ਵਿਚਾਰਾ ਕੁਆਂਟਲ ਦਾ ਕੱਪੜੇ ਵਿਆ ਸੀ ਤੇ ਆਂਦੇ ਵੀ ਹੋਰ ਕੁਛ ਛੇਤੀ, ਮੈਂ ਕਿਹਾ ਛੇਤੀ ਵਾਲਾ ਤਾਂ ਭਾਈ ਉਹਦਾ ਡੇਂਜਰਸ ਆ, ਤੂੰ ਹੌਲੀ ਹੌਲੀ ਘਟੀ ਜਾਏ, ਇੰਨਾ ਹੀ ਬਹੁਤ ਹੈ। ਹਾਂਜੀ 10-15 ਕਿਲੋ ਵਜਨ ਕੋਈ ਥੋੜਾ ਜਿਹਾ ਨਹੀਂ ਹੁੰਦਾ, ਘਟ ਜਾਣਾ। ਤੇ ਖਾਸ ਕਰਕੇ ਸੁਖਨੈਬ ਜੀ ਜਿਵੇਂ ਬੀਬੀਆਂ ਨੂੰ ਬੱਚਿਆਂ ਤੋਂ ਬਾਅਦ ਸਰੀਰ ਦੇ ਵਿੱਚ ਪੋਲਾਪਣ ਆ ਜਾਂਦਾ ਹੈ, ਕਈਆਂ ਨੂੰ ਉਸ ਤਰ੍ਹਾਂ ਵੀ ਤੁਸੀਂ ਵੇਖੋ ਜੇ ਉਂਗਲ ਨਾਲ ਮਾਸ ਲੱਪਣਗੇ ਉੱਥੇ ਟੋਆ ਪੈ ਜਾਂਦਾ ਹੈ, ਡੂੰਘ ਪੈ ਜਾਂਦਾ ਹੈ। ਜੇ ਤੁਸੀਂ ਇਸ ਚੀਜ਼ ਨੂੰ ਵਰਤਦੇ ਹੋ ਤੇ ਜਿਹੜਾ ਤੁਹਾਡਾ ਉਸ ਤਰ੍ਹਾਂ ਮਾਸ ਦੇ ਵਿੱਚ ਟੋਏ ਪੈਣੇ ਨੇ ਜਾਂ ਸਰੀਰ ਤੁਹਾਡਾ ਉਸ ਤਰ੍ਹਾਂ ਫੁੱਲਣਾ ਹੈ, ਤੁਸੀਂ ਮੋਟੇ ਜੇ ਲੱਗਣਾ ਹੈ, ਉਹ ਚੀਜ਼ ਨਹੀਂ ਰਹਿੰਦੀ। ਬਿਲਕੁਲ ਤੁਸੀਂ ਜੋ ਸਲੀਅਤ ਉਹ ਤੁਹਾਡੀ ਆ ਜਾਏਗੀ। ਪਰ ਇਹਨਾਂ ਵੀ ਤਲੀ ਜਾਂ ਚੀਕਣੀ ਚੀਜ਼ ਕੁਛ ਕੁ ਚਿਰ ਲਈ ਚਿਕਨਾਈ ਵਾਲੀ ਤੇ ਤਲੀ, ਇਹ ਦੋਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਤੇ ਜਿਹੜਾ ਤੁਸੀਂ ਇਹ ਚੂਰਨ ਦੱਸਦੇ ਹੋ, ਇਹਦੇ ਨਾਲ ਬੰਦਾ ਬਹੁਤ ਹੀ ਜ਼ਿਆਦਾ ਸਿਹਤਵਰ ਪਾਵਰਵੰਦ, ਤਾਂ ਬਹੁਤ ਕਈਆਂ ਰੋਗਾਂ ਤੋਂ ਜਿਹੜੇ ਤੁਹਾਡੇ ਲਾਗੇ ਨਹੀਂ ਆਉਂਦੇ ਤੁਸੀਂ ਰਹਿਤ ਹੋ ਸਕਦੇ ਜੀ। ਇਹ ਤੇ ਇੱਕ ਨੈਚੁਰਲ ਤਰੀਕਾ ਜੀ, ਕੁਦਰਤੀ ਤਰੀਕਾ ਜਿਹਨੂੰ ਆਪਾਂ ਜਿਹਦਾ ਕੋਈ ਵੀ ਬੋਡੀ ਦੇ ਉੱਤੇ ਸਾਈਡ ਇਫੈਕਟ ਨਹੀਂ, ਤੁਹਾਨੂੰ ਫਾਇਦਾ ਹੀ ਹੋਏਗਾ ਜੀ। ਬਿਲਕੁਲ ਜੀ। ਸੋ ਕੁਦਰਤੀ ਤਰੀਕਿਆਂ ਦੇ ਨਾਲ ਜਿਹੜੀਆਂ ਇਲਾਜ ਵਿਧੀਆਂ ਅਸੀਂ ਦੱਸਦੇ ਰਹਿੰਦੇ ਹਾਂ, ਸਰਦਾਰ ਪਰਸ਼ੋਤਮ ਸਿੰਘ ਜੀ ਆਉਂਦੇ ਨੇ ਤੇ ਅਸੀਂ ਤੁਹਾਡੇ ਤੋਂ ਇਹ ਵੀ ਜਾਣਨ ਦਾ ਯਤਨ ਸੱਜਣੋਂ ਕਰਦੇ ਰਹਿੰਦੇ ਹਾਂ ਕਿ ਨੁਸਖੇ ਤੁਸੀਂ ਪੁੱਛ ਤਾਂ ਲੈਂਦੇ ਹੋ, ਦੱਸ ਵੀ ਦਿਆ ਕਰੋ।
ਤੇ ਇੱਕ ਹੋਰ ਜਿਹੜੇ ਮਰੀਜ਼ ਆ ਜੀ, ਇਹ ਤਾਂ ਪੱਕੇ ਮਰੀਜ਼ ਹੀ ਆ। ਇੱਕ ਮੈਂ ਸਵਾਲ ਵੀ ਨਾਲ ਛੱਡ ਦਿਆਂ ਜੀ, ਇਹ ਕਹਿੰਦੇ ਮੇਰਾ ਲੀਵਰ ਫੈਟੀ ਹੈ। ਜੀ ਜੀ, ਵੇਖੋ ਸੁਖਨੈਬ ਜੀ, ਬਹੁਤ ਵਧੀਆ ਤਰੀਕਾ ਹੈ। ਆਪਣੇ ਇੰਡੀਆ ਦਾ ਹੀ ਉਹ ਪ੍ਰੋਡਕਟ ਆ ਜਿਹੜੀ ਕਲੌਂਜੀ ਹੈ, ਉਹਦਾ ਤੇਲ, ਉਹ 4-5 ਬੂੰਦਾਂ ਤੋਂ 10 ਬੂੰਦਾਂ ਤੱਕ ਤੁਸੀਂ ਨਿੱਘਾ ਪਾਣੀ, ਜਿੰਨਾ ਨਿੱਘਾ ਪਾਣੀ ਪੀ ਸਕੋ, ਘੱਟੋ ਘੱਟ ਵੀ 1.5 ਪਾਈਆ ਪਾਣੀ ਤੁਸੀਂ ਜ਼ਰੂਰ ਪੀਓ। ਉਹ 10 ਬੂੰਦਾਂ ਪਾ ਕੇ ਲੈਂਦੇ ਰਹੋ ਤੇ ਤੁਹਾਨੂੰ ਜਿਹੜੀ ਲੀਵਰ ਆਇਲੀ ਹੈ ਜਾਂ ਤੁਹਾਡਾ ਲੀਵਰ ਫੈਟੀ ਹੋ ਗਿਆ ਹੈ, ਉਹ ਇਕੱਲਾ ਤੁਹਾਨੂੰ ਉਹ ਕਲੌਂਜੀ ਦਾ ਤੇਲ ਹੀ ਇਸ ਗੱਲ ਤੋਂ ਰਿਲੀਫ ਦਵਾ ਸਕਦਾ ਹੈ। ਔਰ ਨਾਲੇ ਇੰਨੀ ਵਧੀਆ ਦਵਾ ਹੈ ਕਿ ਭਾਵੇਂ ਲੀਵਰ ਤੁਹਾਡਾ ਖਰਾਬ ਛੇਤੀ ਕਹਿੰਦਿਆ ਹੁੰਦਾ ਹੀ ਨਹੀਂ, ਪਰ ਜੇ ਕੋਈ ਜ਼ਿਆਦਾ ਤੰਬਾਕੂ ਦਾ ਸੇਵਨ ਨਹੀਂ ਕਰਦਾ ਜਾਂ ਜ਼ਿਆਦਾ ਸ਼ਰਾਬ ਦਾ ਸੇਵਨ ਨਹੀਂ ਕਰਦਾ, ਬਾਅਦ 'ਚ ਉਹਨੂੰ ਛੱਡ ਦੇਵੇ ਤੇ ਤੁਹਾਡਾ ਲੀਵਰ ਬਿਲਕੁਲ 16 ਆਨੇ ਕੰਮ ਕਰਦਾ ਰਹੇ। ਸੋ ਇਹ ਨਾਲ ਜ਼ਰੂਰੀ ਹੈ ਜੀ, ਉਹ ਬੰਦਾ ਕੋਈ ਨਸ਼ੇ ਦੀ ਵਰਤੋਂ ਨਾ ਕਰੇ, ਫਿਰ ਲੀਵਰ ਖਰਾਬ ਨਹੀਂ ਜੀ। ਜੀ 2 ਜਾਂ 3 ਮਿੰਟ ਨੇ ਜੀ ਆਪਣੇ ਕੋਲ, ਹੋਰ ਵਧੀਆ ਨੁਸਖਾ ਜਿਹੜਾ ਸੁਖਨੈਬ ਜੀ ਸਾਰਿਆਂ ਤੋਂ ਵਧੀਆ ਤਾਂ ਜਿਵੇਂ ਹੁਣ ਗਰਮੀ ਹੈ, ਦੇਖੋ ਜਿੰਨਾ ਦੀ ਤਾਂ ਸ਼ੂਗਰ 140 ਜਾਂ ਇਹਦੇ ਕਰੀਬ ਉੱਤੇ ਰਹਿੰਦੀ ਹੈ, ਉਹ ਤਾਂ ਭਾਵੇਂ ਨਿੰਬੂ ਦੀ ਸਕੰਜਵੀ ਜਾਂ ਨਿੰਬੂ ਦਾ ਜਿਹੜਾ ਰਸ ਹੈ ਉਹ ਨਾ ਲਵੋ, ਆਪਣਾ ਮਿੱਠਾ ਨਾ ਜ਼ਿਆਦਾ ਪਾਓ, ਨਿੰਬੂ ਦਾ ਰਸ ਉਹ ਜ਼ਰੂਰ ਪੀਓ, ਜਿਹਦੇ ਨਾਲ ਤੁਹਾਨੂੰ ਅੰਦਰ ਵਿਟਾਮਿਨ ਸੀ ਤੁਹਾਡੀਆਂ ਅੰਦਰ ਪੈਦਾ ਰਹਿੰਦਾ ਹੈ, ਜਿਹਦੇ ਨਾਲ ਤੁਹਾਨੂੰ ਜਿਹੜੀਆਂ ਛਾਈਆਂ ਪੈਣੀਆਂ ਨੇ ਜਾਂ ਕਈਆਂ ਦੇ ਬੁੱਲ ਨੀਲੇ ਹੁੰਦੇ ਨੇ, ਖੂਨ ਘੱਟ ਬਣਦਾ ਹੈ, ਬਾਥਰੂਮ ਲੱਗ ਕੇ ਆਉਂਦਾ ਹੈ, ਬਾਥਰੂਮ ਪੀਲਾ ਆਉਂਦਾ ਹੈ, ਜਿਵੇਂ ਕਈ ਕਹਿੰਦੇ ਨੇ ਵੀ ਜਿਵੇਂ ਸੌਫਟ ਹੁੰਦੇ ਨੇ ਬੱਚੇ, ਮੈਂ ਬਾਹਰ ਨਿਕਲਿਆ ਗਰਮੀਆਂ 'ਚ ਮੈਨੂੰ ਹੀਟ ਸਟ੍ਰੋਕ ਹੋ ਗਿਆ। ਸੋ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਜੀ, ਨਿੰਬੂ ਦੀ ਸਕੰਜਵੀ ਤੁਹਾਨੂੰ ਬਿਲਕੁਲ ਨਹੀਂ ਹੋਣ ਦਿੰਦੀ। ਦਿਨ 'ਚ ਇਸ ਤਰ੍ਹਾਂ ਇਹਦਾ ਪ੍ਰਯੋਗ ਜ਼ਰੂਰ ਕਰੋ, ਖਾਸ ਕਰਕੇ ਜਿਵੇਂ ਹੁਣ ਗਰਮੀ ਦਾ ਟਾਈਮ ਆ। ਦੇਖੋ ਆਪਾਂ ਤਾਂ ਬੇਨਤੀ ਕਰ ਸਕਦੇ ਹਾਂ, ਪਾਣੀ ਜਿਹੜਾ ਹੈ ਜਿਵੇਂ ਆਪਣਾ ਇਹ ਮਲੋਟ ਦਾ ਇਲਾਕਾ ਹੈ, ਇਹ ਅੱਗੇ ਅਬੋਹਰ ਦਾ ਇਲਾਕਾ ਹੈ, ਇੱਧਰ ਮੁਕਤਸਰ ਦਾ ਇਲਾਕਾ ਹੈ, ਜਿੱਥੇ ਪਾਣੀ ਖਾਰੇ ਨੇ, ਪਾਣੀ ਤਾਂ ਹੈਗੇ ਨੇ ਥੱਲੇ ਕੱਢਨੇ ਆ, ਨਲਕਿਆਂ ਨਾਲ ਨਿਕਲਦਾ, ਲੇਕਿਨ ਉਹ ਪਾਣੀ ਦੇ ਵਿੱਚ ਜਿਵੇਂ ਕੋਈ ਲੂਣ ਖੋਰਿਆ ਹੁੰਦਾ ਹੈ, ਇਹ ਜੀ ਪੋਜੀਸ਼ਨ ਜਿੱਥੇ ਨਹਿਰਾਂ ਦੇ ਲਾਗੇ ਆ ਉੱਥੇ ਵੀ ਹੈਗਾ, ਪਰ ਉਹ ਵੀ ਇੰਨਾ ਮਿਠਾਸ ਨਹੀਂ ਗਾ, ਤੁਹਾਨੂੰ ਉਹਦੇ ਨਾਲ ਲੂਜ ਮੋਸ਼ਨ ਲੱਗ ਜਾਂਦੇ ਨੇ। ਸੋ ਕੋਸ਼ਿਸ਼ ਇਹ ਕਰੋ ਕਿ ਪਾਣੀ ਸਾਫ਼ ਨੂੰ ਪ੍ਰਯੋਗ ਕਰੋ, ਜਿਹੜਾ ਤੁਹਾਡੇ ਮਿਹਦੇ ਲਈ ਵੀ, ਤੁਹਾਡੀਆਂ ਅੰਤੜੀਆਂ ਲਈ ਵੀ, ਜਿਵੇਂ ਹੁਣ ਕਾਲੇ ਪੀਲੇ ਦੀਆਂ ਜਾਂ ਜਿਵੇਂ ਦੱਸਦੇ ਨੇ ਵੀ ਕੈਂਸਰ ਦੀਆਂ ਗੱਡੀਆਂ ਭਰ ਕੇ ਜਾਂਦੀਆਂ ਨੇ, ਭਾਈ ਥੋੜ੍ਹਾ ਜਿਹਾ ਉਦਮ ਤੁਹਾਨੂੰ ਇਹ ਆਪਦੇ ਬੱਚਿਆਂ ਨੂੰ ਆਪ ਵੀ ਕੋਸ਼ਿਸ਼ ਇਹ ਕਰੋ ਕਿ ਉਬਾਲ ਕੇ ਇਵੇਂ ਪਾਣੀ ਰੱਖੋ, ਨਹੀਂ ਤਾਂ ਉਹਦੇ ਵਿੱਚ ਫਰਕੜੀ ਥੋੜ੍ਹੀ ਜਿਹੀ ਜਿਹੜੀ ਚਿੱਟੀ ਫਰਕੜੀ ਹੈ ਉਹਨੂੰ ਜ਼ਰੂਰ ਖੋਲ ਕੇ ਰੱਖੋ, ਕਿਉਂਕਿ ਫਰਕੜੀ ਦੇ ਵਿੱਚ ਉਹਦੇ ਵਿੱਚ ਜਿਹੜਾ ਪਾਣੀ ਫਰਕੜੀ ਦਾ ਕਦੀ ਉਸ ਚੱਟ ਕੇ ਵੇਖੋ ਕਿੰਨਾ ਉਸ ਤਰ੍ਹਾਂ ਖਾਰਾ ਹੁੰਦਾ, ਪਰ ਜੇ ਸਾਫ਼ ਪਾਣੀ ਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਹਰੀਕਿਆਂ ਤੋਂ ਆ ਰਿਹਾ, ਵੇਖੋ ਉਹਦੇ ਵਿੱਚ ਕਾਲਾ ਜਿਵੇਂ ਆਪਣਾ ਆਇਲ ਖੋਰਿਆ ਹੁੰਦਾ ਹੈ, ਜਿਸ ਤਰ੍ਹਾਂ ਟਰੈਕਟਰਾਂ ਚੋਂ ਜਾਂ ਜੀਪਾਂ ਚੋਂ ਕਾਰਾਂ ਚੋਂ ਆਪਾਂ ਸੜਿਆ ਤੇਲ ਕੱਢਦੇ ਨੇ, ਉਹਨੂੰ ਪਾਣੀ ਦੇ ਵਿੱਚ ਮਿਕਸ ਕਰ ਦਈਏ, ਉਹ ਪਾਣੀ 'ਚ ਤਿਰਵਰਾ ਵੀ ਆਉਂਦਾ ਤੇ ਉਹ ਕਾਲੋਂ ਵੀ ਆਉਂਦੀ ਹੈ। ਜਿਹੜਾ ਫਰਕੜੀ ਦਾ ਇਸ ਤਰ੍ਹਾਂ ਕੈਮੀਕਲ ਹੈ ਉਹ ਉਹਨੂੰ ਨਿਤਾਰਨ ਦਾ ਜਾਂ ਪੂਰਾ ਤੁਹਾਡਾ ਕਰਦਾ, ਉਹ ਫੁੱਟੀਆਂ ਦੇ ਰੂਪ 'ਚ ਥੱਲੇ ਬਹਿ ਜਾਏਗਾ, ਉਹਨੂੰ ਸਹੀਏ ਪੁੰਨ ਲਓ, ਜ਼ਰੂਰ ਘਰਾਂ ਦੇ ਵਿੱਚ ਪ੍ਰਯੋਗ ਕਰੋ। ਤੁਸੀਂ ਆ ਵੱਡਿਆਂ ਰੋਗਾਂ ਤੋਂ ਜਾਂ ਇੰਨੇ ਡਾਕਟਰਾਂ ਕੋਲ ਲਾਈਨਾਂ ਲਾ ਕੇ ਬਹਿਣ ਨਾਲੋਂ ਤੁਸੀਂ ਆਪਦੀ ਆਪ ਇੰਨਾ ਕੀ ਖਿਆਲ ਰੱਖਿਆ, ਤੁਸੀਂ ਆਪਦੇ ਆਪ ਨੂੰ ਸੇਫ ਰੱਖ ਸਕਦੇ ਹੋ। ਚਲੋ ਕਰਨਾ ਜਾਂ ਨਾ ਕਰਨਾ ਉਹ ਤਾਂ ਬੇਨਤੀ ਮੰਨਣਾ ਉਹ ਤਾਂ ਤੁਹਾਡੇ ਵੱਸ 'ਚ ਆ, ਪਰ ਅਸੀਂ ਤੁਹਾਨੂੰ ਇੰਨਾ ਜ਼ਰੂਰ ਦੱਸ ਸਕਦੇ ਹਾਂ ਵੀ ਬਿਨਾਂ ਇਹ ਕਿਸੇ ਹੋਰ ਚੱਕਰਾਂ ਮਗਰ ਪੈਣ ਨਾਲੋਂ, ਕਿਸੇ ਹੋਰ ਪਾਸਿਆਂ ਨਾਲੋਂ ਤੁਸੀਂ ਵੇਖੋ ਜਿਹੜਾ ਕੋਈ ਹੋਰ 2000 ਜਾਂ 4000 ਜਾਂ 4500 ਰੁਪਈਆ ਮੇਰੇ ਵਰਗਾ ਨਹੀਂ ਲਾਉਣ ਜੋਗਾ ਇਹ ਸਾਫ਼ ਪਾਣੀ ਕਰਨ ਨੂੰ, ਪਰ ਪਾਣੀ ਨੂੰ ਆਪਾਂ ਬਾਲ ਤਾਂ ਸਕਦੇ ਨਾ, ਪਤੀਲਾ ਲੈ ਆਓ, ਉਹਦੇ ਵਿੱਚ ਬਾਲ ਕੇ ਮਾੜੀ ਜਿਹੀ ਫਰਕੜੀ ਖੋਲ ਕੇ, ਕਿਉਂਕਿ ਉਹਦਾ ਸਸਤਾ ਸੌਦਾ ਹੈ, ਤੁਸੀਂ ਨਿਤਾਰ ਕੇ ਪੀਓ, ਤੁਸੀਂ ਆਪ ਸੇਫ ਹੋ ਜਾਓ, ਬੱਚਿਆਂ ਨੂੰ ਸੇਫ ਕਰ ਲਓ। ਜਿਹੜਾ ਕਾਲਾ ਪੀਲੀਆ ਹੈ ਜਾਂ ਜਿਹੜਾ ਤੁਹਾਡਾ ਕੈਂਸਰ ਆ, ਇਹਨਾਂ ਰੋਗਾਂ ਤੋਂ ਬਹੁਤ ਹੱਦ ਤੱਕ ਤੁਸੀਂ ਆਪਦੇ ਆਪ ਨੂੰ ਕੰਟਰੋਲ ਕਰ ਸਕਦੇ ਹੋ। ਤੇ ਕਿਉਂਕਿ ਇਹ ਅੱਗੇ ਤੋਂ ਅੱਗੇ ਜੇ ਆਪਾਂ ਉਸ ਤਰ੍ਹਾਂ ਉਹ ਪਾਣੀ ਪੀਆਂਗੇ, ਪ੍ਰਦੂਸ਼ਿਤ ਪਾਣੀ ਪੀਆਂਗੇ, ਤੇ ਉਹ ਜਿਵੇਂ ਹਰੀਕਿਆਂ ਦੇ ਮੱਛੀਆਂ ਦਾ ਕੰਮ ਹੋਇਆ,
ਇਹ ਵੀ ਭਾਈ ਆਪਣਾ ਵੀ ਐਵੇਂ ਕੰਮ ਬਣ ਜਾਣਾ, ਮੱਛੀਆਂ ਦੇ ਆਪਾਂ ਵੀ ਮੱਛੀਆਂ ਦੀ ਕੈਟੇਗਰੀ 'ਚ ਆ ਜਾਣਾ। ਕਿਉਂਕਿ ਜਦੋਂ ਅਸੀਂ ਉਹ ਪਾਣੀ ਪੀਣਾ ਫਿਰ ਸਾਡੇ ਅੰਦਰ ਜਦੋਂ ਇੰਨੇ ਰੋਗ ਹੋਵੇ ਸਾਡਾ ਉਹ ਕੰਟਰੋਲ ਤੋਂ ਬਾਹਰ ਹੋ ਜਾਏਗੀ ਗੱਲ। ਸੋ ਆਪਦੇ ਆਪ ਨੂੰ ਇਸ ਗੱਲੋਂ ਜ਼ਰੂਰ ਸੇਫ ਰੱਖੋ। ਜਿਵੇਂ ਹਵਾ ਦੇ ਪ੍ਰਦੂਸ਼ਣ ਤੋਂ ਤੁਸੀਂ ਜਿੱਥੇ ਵੀ ਰਹਿੰਦੇ ਹੋ ਇਹ ਕਰਮ ਮੰਨ ਕੇ ਚੱਲੋ ਕਿ ਤੁਸੀਂ ਭਾਵੇਂ ਗੁਲਾਬ ਦਾ ਹੀ ਬੂਟਾ ਲਾਓ, ਚਾਹੇ ਤੁਸੀਂ ਜਿਵੇਂ ਗੇਂਦੇ ਦੇ ਬੂਟੇ ਨੇ ਉਹ ਵੀ ਭਾਵੇਂ ਘਰ 'ਚ 2 ਜਾਂ 4 ਲਾਓ, ਤੁਸੀਂ ਆਪਦੇ ਗਮਲੇ ਦੇ ਵਿੱਚ ਲਾਓ। ਇੰਨੀ ਕੁ ਸੇਫਟੀ ਆਪਦੇ ਸਿਹਤ ਲਈ ਜ਼ਰੂਰ ਕਰੋ। ਵੱਡਾ ਤਾਂ ਰੁੱਖ ਲਾ ਸਕੋ ਤੇ ਬਹੁਤ ਵਧੀਆ ਗੱਲ ਹੈ। ਜਿਵੇਂ ਆਪਣੇ ਬਾਲਣ ਲਈ ਲੱਕੜ ਨੂੰ ਵੱਢਦੇ ਨੇ ਜਾਂ ਉਸ ਤਰ੍ਹਾਂ ਖਾਸ ਕਰਕੇ ਜਿਵੇਂ ਕਿੱਕਰ ਵਰਗੀਆਂ ਜਾਂ ਟਾਹਲੀ ਜਾਂ ਨਿੰਮਿਆਂ ਵੱਢਣ ਦੀ ਕੋਸ਼ਿਸ਼ ਨਾ ਕਰੋ। ਜਿੱਥੇ ਕੋਈ ਬੂਟਾ ਹੈਗਾ ਉਹਦੀ ਸਗੋਂ ਰੱਖਿਆ ਕਰੋ, ਪਾਲੋ, ਜਿਹੜਾ ਤੁਸੀਂ ਇਹ ਪ੍ਰਦੂਸ਼ਣ ਤੋਂ ਵੀ ਬਚੋ। ਕਿਉਂਕਿ ਸਾਫ਼ ਹਵਾ ਤੇ ਸਾਫ਼ ਪਾਣੀ 2 ਚੀਜ਼ਾਂ ਮਹਾਰਾਜ ਨੇ ਵੀ ਗੁਰਬਾਣੀ 'ਚ ਵੀ ਲਿਖਿਆ, ਪਹਿਲਾ ਪਾਣੀ ਜੋ ਹੈ ਚਿੱਤ ਹਰਿਆ ਸਭ ਕੁਝ। ਜੇ ਪਾਣੀ ਹੈ ਤੇ ਜਿਹਦੇ ਨਾਲ ਜਾਂਦੇ ਜਾਂਦੇ ਇੱਕ ਚੀਜ਼ ਮੈਨੂੰ ਦੱਸਿਓ ਜੀ ਮਾੜੀ ਜੀ। ਕਹਿੰਦੇ ਐਸਿਡ ਜੇ ਬਣਦਾ ਕਿਸੇ ਨੂੰ ਉਹ ਨਿੰਬੂ ਪੀ ਸਕਦਾ ਜਾਂ ਨਹੀਂ? ਨਹੀਂ ਜੀ, ਜਾਂ ਪਹਿਲੋਂ ਐਸਿਡ ਨੂੰ ਸੁਖਨੈਬ ਜੀ ਕੰਟਰੋਲ ਕਰਨਾ ਪਏਗਾ। ਕਿਉਂਕਿ ਨਿੰਬੂ ਵੀ ਇੱਕ ਤੇਜ਼ਾਬੀ ਮਾਦਾ ਜੇ ਬਣੋਗੇ ਤੇ ਉਹਦੀ ਮਿਕਦਾਰ ਜਿਹੜੀ ਹੈ ਉਹ ਵੱਧ ਜਾਏਗੀ। ਅੱਛਾ, ਜਿਹਨੂੰ ਐਸਿਡ ਬਣਦਾ ਹੈ ਅੱਗੋਂ ਖੱਟਾ ਵਿੱਚੋਂ ਲਾਵਾ ਨਿਕਲਦਾ ਹੈ ਜਾਂ ਚਿੱਟੀਆਂ ਜਿਲਬਾਂ ਦੇ ਰੂਪ ਵਿੱਚ ਐਸਿਡ ਨਿਕਲਦਾ, ਅੱਗੇ ਵੀ ਆਪਾਂ ਸੁਖਨੈਬ ਜੀ ਦੱਸਿਆ, ਉਹ ਬੰਦਾ ਇਹ ਕੰਮ ਕਰੇ ਸਵੇਰੇ ਉੱਠ ਕੇ ਨਿੱਘਾ ਜਿਹੜਾ ਪਾਣੀ ਹੈ, ਸਿਰਫ ਹੋਰ ਕੁਛ ਨਹੀਂ ਕਰਨਾ, ਪਾਣੀ ਨੂੰ ਗਰਮ ਹੀ ਕਰਨਾ, ਗਰਮ ਕਰਕੇ ਉਹਨੂੰ ਤੇ ਤੁਸੀਂ ਸਵੇਰੇ ਅਰਲੀ ਮਾਰਨਿੰਗ ਜਿੰਨਾ ਪੀ ਸਕਦੇ ਹੋ ਰੱਜ ਕੇ ਪੀਓ ਤੇ ਬਾਅਦ 'ਚ ਸ਼ੈਂਕ ਤੇ ਖਲੋ ਕੇ 2 ਹਲਕੇ ਚੁੰਗਲਾਂ ਪਾ ਕੇ ਉਹ ਕਰਕੇ ਮਾਰੋ ਤੇ 5-4 ਦਿਨ ਹੀ ਮਾਰੋ। ਤੁਹਾਡੇ ਅੰਦਰੋਂ ਜਿਹੜਾ ਉਹ ਤੇਜ਼ਾਬ ਆ ਜਾਂ ਉਹ ਚਿੱਟੀਆਂ ਜਿਲਬਾਂ ਨੇ ਉਹ ਨਿਕਲ ਜਾਣਗੀਆਂ। ਫਿਰ ਕਦੀ ਵੀ ਇਸ ਤਰ੍ਹਾਂ ਤੇਜ਼ਾਬ ਨਹੀਂ ਬਣਦਾ। 2-4 ਦਿਨ ਨਿੰਬੂ ਤਾਂ ਵੈਸੇ ਜੇ ਆਪਾਂ ਪਿਆਜ਼ ਦੇ ਉੱਤੇ ਵੀ ਜਿਸ ਤਰ੍ਹਾਂ ਤੇਜ਼ਾਬ ਵਾਲੇ ਨੂੰ ਉਹ ਹੀ ਪਾਉਂਗੇ ਛਾਤੀ ਤੇ ਜਲਨ ਹੋਣ ਲੱਗ ਪੈਂਦੀ ਹੈ। ਲੇਕਿਨ ਤੇਜ਼ਾਬ ਦਾ ਜ਼ਰੂਰ ਖਿਆਲ ਰੱਖੋ। ਜੇ ਤੇਜ਼ਾਬ ਬਣਦਾ ਇੱਕ ਤਰ੍ਹਾਂ ਤੇਜ਼ਾਬ ਨੂੰ ਇਸ ਤਰ੍ਹਾਂ ਕੱਢ ਕੇ ਬਾਅਦ 'ਚ ਕਰੋ। ਫਿਰ ਸੁਖਨੈਬ ਜੀ ਜਦੋਂ ਸਹੀ ਤੁਹਾਡਾ ਪ੍ਰੋਪਰ ਮਿਹਦਾ ਵਰਕ ਕਰਨ ਲੱਗ ਪੈਂਦਾ ਫਿਰ ਤੇਜ਼ਾਬ ਹੀ ਨਹੀਂ ਬਣਦਾ। ਤੇਜ਼ਾਬ ਉਦੋਂ ਬਣਦਾ ਜਦੋਂ ਪ੍ਰੋਪਰ ਤੁਹਾਡਾ। ਬਹੁਤ ਮਿਹਰਬਾਨੀ ਜੀ, ਸਮਾਂ ਸਾਡੇ ਕੋਲ ਲੰਘ ਗਿਆ 1 ਮਿੰਟ ਉਤੋਂ। ਓਕੇ ਜੀ, ਓਕੇ, ਥੈਂਕ ਯੂ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਮਾਫੀ ਚਾਹਾਂਗੇ ਸਰੋਤਿਆਂ ਤੋਂ, ਗੱਲਾਂ ਬਹੁਤ ਸਾਰੀਆਂ ਸੀ ਪਰ ਸਮਾਂ ਬਹੁਤ ਥੋੜਾ ਸੀ। ਸੋ ਫਿਰ ਮਿਲਦੇ ਹਾਂ ਜੀ, ਰੱਬ ਰੱਖਾ।